लुधियाना दे कारपोरेशन हाउस की मीटिंग विच उस समय वड्डा हंगामा हो गया जदों गुरप्रीत गोगी विधायक हलका पछमी वालों कौंसलरां नूं कुछ आपत्तिजनक अल्फाज बोले गए जिस तों बाद सारे कौंसलर अते विधायक आमो सामने नजर आए। हाउस की कार्रवाई भी कुछ देर दे लई रोकनी पई अते विधायक गुरप्रीत गोगी वालों अपने अल्फाज वापस लैण ते मामला शांत होया। ਸ਼ਹਿਰ ਦੀ ਤੁਸੀਂ ਸ਼ਹਿਰ ਦੇ ਤੁਸੀਂ ਸ਼ਹਿਰ ਦੇ ਦੁਸ਼ਮਣ ਹੋ ਜਿਹੜੇ ਗਲਤ ਗੱਲ ਨੂੰ ਸਹੀ ਕਹਾਣੇ ਹੋ ਜੋ ਕਰਦੇ ਨੇ ਬਿਲਕੁਲ ਸਚਾਈ ਨੂੰ ਸੁਣੋ ਦਾਸਾਂ ਤੁਹਾਡੀ ਸਰਕਾਰ ਨਹੀਂ ਦੁਸ਼ਮਣ ਹੈ ਦਾਸਾਂ ਤੁਹਾਡੀ ਸਰਕਾਰ ਨਹੀਂ इस मौके ते बोलदे हुए कौंसलर ने दस्या है कि हाउस की मर्यादा नूं भंग किया गया है अते विधायक गुरप्रीत गोगी वालों आपत्तिजनक लफ्ज वरते गए ने पर जिन्हां नूं उन्हां ने बाद विच वापस ले लिया है। हाँ जी सर, अज हाउस की मीटिंग हुई है, किस तरह के जिहड़े फैसले ने लै गए ने? देखो सब ना पहला तो ना जी जिहड़ी अज हाउस की मर्यादा भंग की गई आ, देखो हाउस दे विच सौं चुकाउंदे ने पहला साहब नालों भी जिहड़े सरकारी भेत गुप्त रखे जाणगे, कौंसलरां नूं पहला सिर्फ चैकिंग करके उत्थे अंदर जाण दित्ता जा रहा सारिआं नूं, कौंसलर पति अंदर नहीं जा सकदा, साडे भरा सत्कार जो जां भैणां ने उहनां दे पति ने उह भी नहीं अंदर जा सके। अज किते ना किते सिक्योरिटी च भी लीकेज होई आ, उह लीकेज बहुत मायने रखदी आ। आम बंदे जिहड़े होस दी मर्यादा भंग होण दा कारण आ भी आम बंदे भी अंदर सीगे पहुँच गए सीगे, उहदे संबंध च संबंधित अफसरां नाल जद मैं गल कीती उह कहिंदे अंदरों सानूं हुक्म आया, मैं पुछिआ वी किहदा हुक्म आया, उह प्रॉपर जवाब नहीं दे सके हैगे, कदे कहिंदे सानूं DSP साहब दे रीडर दा फोन आ गया, कदे डी कदे किसे, मैं कहा उहदा नां तां दसो की नां आ, पर उहनां ने बिल्कुल कोई नां नहीं दस्सिआ। जद मैं होस दे विच मेयर साहब नूं जाके उस बारे पुछया भी यह होस की मर्यादा भंग हो रही है, तो उत्थे साढ़े सत्कारयोग MLA अशोक कुमार पप्पी जी उन्होंने प्रेशर जी उन्होंने विश्वास दवाया भी असी थानू विधानसभा च भी लैके चला, मैं उन्होंने क्वेश्चन पुट किया भी तुसी विधानसभा दे विच भी एक नहीं उत्थे तां गलियारे दे विच बिठा लैंदे आ जिहड़ा कोई आम हुंदा वा, उह कहिंदे भी मैं थानू अपने नेड़े दी सीट ते नाल बिठाऊंगा, तो उन्होंने विश्वास दवाया मैं आने वाले टाइम च देखांगे पप्पी जी सानू विधानसभा दे विच लै गया भी MLA साहब दे नाल दी सीट ते किते मेन हंगामा करन दा की सीगा जिहड़ा हंगामा उह जिहड़ा अपने गुरप्रीत गोगी जी ने सत्कारयोग MLA ने उह सारे कौंसलर साहिबान दे बारे च गलत लफ्ज उन्होंने यूज किए उहदे बारे उन्होंने बाद दे विच उहदे संबंध च हंगामा होया सी ਤਾਂ ਕਿ ਸਾਰੇ ਕੌਂਸਲਰਾਂ ਜੋ ਅਪਮਾਨ ਹੋਇਆ ਸੀ ਬਾਅਦ 'ਚ ਗੁਰਪ੍ਰੀਤ ਗੋਗੀ ਜੀ ਨੇ ਮਾਫ਼ੀ ਮੰਗ ਲਈ ਆ, ਉਹ ਵੀ ਪਿੱਛੇ ਵੀ ਹੋਸ 'ਚ ਮੈਂਬਰ ਰਹੇ ਨੇ ਸਤਿਕਾਰਯੋਗ ਨੇ, ਚਲੋ ਉਹਨਾਂ ਨੇ ਵਧੀਆ ਕੀ ਨਾ ਹੁੰਦਾ ਵਾ ਹੋਸ ਦਾ ਮਾਣ ਰੱਖਿਆ, ਕੋਈ ਮਾਫ਼ੀ ਮੰਗ ਕੇ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੁੰਦਾ, ਉਹਨਾਂ ਨੇ ਸਾਰਿਆਂ ਦਾ ਮਾਣ ਰੱਖਿਆ। ਉੱਥੇ ਹੀ ਇਸ ਮੌਕੇ ਬੋਲਦੇ ਹੋਏ ਵਿਧਾਇਕ ਗੁਰਪ੍ਰੀਤ ਗੋਗੀ ਨੇ ਵੀ ਸਫਾਈ ਦਿੱਤੀ ਅਤੇ ਕਿਹਾ ਕਿ ਉਹਨਾਂ ਵੱਲੋਂ ਕੁਝ ਵੀ ਗਲਤ ਨਹੀਂ ਕਿਹਾ ਗਿਆ ਸੀ, ਪਿਛਲੀ ਸਰਕਾਰ ਸਮੇਂ ਕੋਈ ਕੰਮ ਨਹੀਂ ਹੋਇਆ ਜਿਸ ਨੂੰ ਲੈ ਕੇ ਮੇਅਰ ਵੱਲੋਂ ਕੌਂਸਲਰਾਂ ਨੂੰ ਉਕਸਾਇਆ ਗਿਆ ਹੈ। ਉਹਨਾਂ ਕਿਹਾ ਕਿ ਫਿਰ ਵੀ ਜੇਕਰ ਉਹਨਾਂ ਵੱਲੋਂ ਕੁਝ ਕਿਹਾ ਗਿਆ ਤਾਂ ਉਹ ਹਾਊਸ ਤੋਂ ਮਾਫੀ ਮੰਗਦੇ ਨੇ। ਹਾਂਜੀ ਦੇਖੋ ਵੱਡਾ ਹੰਗਾਮਾ ਜੋ ਸੱਚੀ ਗੱਲ ਅਸੀਂ ਕੀਤੀ ਹੈ ਤੇ ਜੇ ਉਹਨਾਂ ਨੂੰ ਚੁਬੀ ਹੈ ਚੁਬੀ ਜਾਵੇ, ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਆਏ ਹਾਂ ਯਾਰ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਜਿਤਾਇਆ ਸਾਨੂੰ, ਤੇ ਜੇ ਸੱਚੀ ਗੱਲ ਕਰਾਂਗੇ ਇਹਨਾਂ ਦੀਆਂ ਅਸੀਂ ਇੱਥੇ ਜਿਹੜੀਆਂ ਕਮੀਆਂ ਉਹ ਅਸੀਂ ਲੁਕਾਉਣ ਥੋੜ੍ਹੀ ਆਏ ਹਾਂ, ਜੱਗ ਜ਼ਾਹਿਰ ਕਰਨ ਆਇਆ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ ਐਡੇ ਵੱਡੇ ਭਾਰੀ ਮੁਹੱਬਤ ਦੇ ਨਾਲ, ਅਸੀਂ ਉਹਨਾਂ ਨੂੰ ਦੱਸਣਾ ਹੀ ਆ ਵੀ ਅੰਦਰ ਕੀ ਕੁਛ ਚੱਲ ਰਿਹਾ ਸੀ, ਉਹ ਕਿੱਦਾਂ ਅਸੀਂ ਉਸ ਸਿਸਟਮ ਨੂੰ ਮਿਸਮੈਨੇਜਮੈਂਟ ਨੂੰ ਕਿੱਦਾਂ ਸਹੀ ਕਰਨਾ। ਸਾਰਿਆਂ ਨੂੰ ਕਿਹਾ ਸਾਰਿਆਂ ਨੂੰ ਬਿਲਕੁਲ ਨਹੀਂ ਕਿਹਾ, ਮੈਂ ਹਾਊਸ ਬਿਲਕੁਲ ਨਹੀਂ, ਉਹਨਾਂ ਨੇ ਤਾਂ ਆਪਣੀਆਂ ਕਮੀਆਂ ਛੁਪਾਉਣ ਲਈ ਰੌਲਾ ਪਾਉਣਾ ਸੀ, ਪੁਆ ਤਾਂ ਭੜਕਾਤਾ,
ਮੇਅਰ ਸਾਹਿਬ ਨੇ ਭੜਕਾਇਆ ਸਾਰਿਆਂ ਨੂੰ ਭੜਕਾ ਦੇਣ ਕੋਈ ਗੱਲ ਨਹੀਂ ਇਹ ਕੀ ਗੱਲ ਹੈਗੀ ਕਿਹੜਾ ਨਹੀਂ ਸਮਝ ਆਇਆ ਕਿ ਤੁਸੀਂ ਸਿਰਫ ਬੋਲਦੇ ਨਜ਼ਰ ਆਏ ਤੁਹਾਨੂੰ ਹੀ ਗੁੱਸਾ ਹਰ ਇੱਕ ਚੀਜ਼ ਦਾ ਕਿਉਂਕਿ ਉਹ ਤਾਂ ਕਹਿੰਦੇ ਕਿ 9 ਕਰੋੜ ਦਾ ਜਿਹੜਾ ਸੀਗਾ ਇੱਕ ਜਿਹੜਾ ਮੈਂ ਤਾਂ ਕਿਹਾ ਵੀ 40 ਕਰੋੜ ਤੁਸੀਂ ਸਾਰੇ ਸ਼ਹਿਰ 'ਚ ਲੈ ਰਹੇ ਹੋ 9 ਕਰੋੜ ਇਕੱਲੇ ਇੱਕ ਮੇਰੇ 250 ਦੁਕਾਨਾਂ ਦੇ ਬਾਜ਼ਾਰ 'ਚ ਤੁਹਾਨੂੰ ਚਾਹੀਦਾ ਪੂਰੇ ਲੁਧਿਆਣੇ ਸ਼ਹਿਰ 'ਚ 40 ਕਰੋੜ ਦਾ ਟੀਚਾ 9 ਕਰੋੜ ਤੁਸੀਂ ਇਕੱਲੇ ਮੇਰੀ ਵਾਰਡ ਦੇ ਸਿਰਫ 250 ਦੁਕਾਨ ਦਾ ਜਿਹੜੇ 50 ਸਾਲ ਪੁਰਾਣੇ ਬੈਠੇ ਨੇ ਉਹਨਾਂ ਤੋਂ ਤੁਸੀਂ ਕਹਿ ਰਹੇ ਹੋ ਮੈਂ ਤਾਂ ਕਿਹਾ ਲਿਆਓ ਪਾਲਿਸੀ ਲਿਆਓ ਜੇ ਬਣਦਾ ਕਢਾ ਦਿੰਦੇ ਹਾਂ ਕਹਿੰਦੇ ਭੜਕੇ ਇਸੀ ਕਰਕੇ ਤੁਸੀਂ ਹੈ ਜਦੋਂ ਕਿਸੇ 'ਤੇ ਤੁਸੀਂ ਗਲਤ ਦੋਸ਼ ਲਾਓਗੇ ਕਿ ਵੀ 40 ਕਰੋੜ 'ਚੋਂ 9 ਲੱਖ ਸਿਰਫ ਇੱਕ ਮੇਰੀ ਵਾਰਡ ਦੇ 250 ਕਿੱਡਾ ਵੱਡਾ ਸ਼ਹਿਰ ਆ ਕਿੰਨੀ ਆਬਾਦੀ ਆ ਇੱਥੇ 6 ਹਲਕੇ ਨੇ 95 ਵਾਰਡਾਂ ਨੇ ਜਸਟੀਫਾਈ ਹੈ ਗੱਲ ਆਪਣੀਆਂ ਕਮੀਆਂ ਨੂੰ ਲੁਕਾਉਣ ਦੇ ਲਈ ਇਹਨਾਂ ਲੋਕਾਂ ਨੇ ਇਹ ਰੌਲਾ ਪਾਇਆ ਅਤੇ ਕੋਈ ਗੱਲ ਨਹੀਂ ਜਨਤਾ ਜਾਣਦੀ ਆ ਕਿ ਕਿਹੜਾ ਸੱਚਾ ਕਿਹੜਾ ਝੂਠਾ ਸੀ ਗੜ ਸ਼ਹਿਰ ਦੇ ਵਿੱਚ ਗੰਦਗੀ ਹੈਗੀ ਆ ਕੰਮ ਬਥੇਰੇ ਹੋਣ ਵਾਲੇ ਆ ਲੱਗਦਾ ਨਗਰ ਨਿਗਮ ਨੇ ਸ਼ਹਿਰ ਨੇ ਕੁਛ ਵੀ ਨਹੀਂ ਕੀਤਾ ਕੀਤਾ ਕੀ ਇਹਨਾਂ ਨੇ ਸਰ ਬਜਟ ਕਿਸ ਕਿਸ ਚੀਜ਼ ਦਾ ਪਾਸ ਕਰ ਰਹੇ ਆ ਕਿਹੜਾ ਬਜਟ ਇਹਨਾਂ ਨੇ ਆਪ ਧੱਕੇ ਨਾਲ ਕਰੀ ਜਾਂਦੇ ਕਰੀ ਜਾਣ ਹੁਣ ਇਹਨਾਂ ਦਾ ਬਹੁਮਤ ਆ ਕੌਂਸਲਰਾਂ ਦਾ ਤੁਸੀਂ ਤਾਂ ਅਲੋਟ ਕਰ ਰਹੇ ਨਾ ਸਰ ਕੋਈ ਗੱਲ ਨਹੀਂ ਫਿਰ ਅਸੀਂ ਦੇਖਾਂਗੇ ਨਾ ਕਿਹਨੂੰ ਪੈਸੇ ਦੇਣੇ ਕਿੱਥੇ ਲਾਉਣੇ ਆ ਕਰੀ ਜਾਂਦੇ ਇਹਨਾਂ ਨੂੰ ਇਹੀ ਚੀਜ਼ਾਂ ਨੇ ਤਾਂ ਇਹਨਾਂ ਨੂੰ ਲੋਕਾਂ ਨੇ ਇਹਨਾਂ ਨੂੰ ਘਰੇ ਬਿਠਾ ਦਿੱਤਾ ਸਾਰਿਆਂ ਨੂੰ ਅਰੇ ਕੌਂਸਲਰ ਵੀ ਬਹਿ ਜਾਣਗੇ ਸਰ ਨਗਰ ਨਿਗਮ ਕਰਜ਼ਾਈ ਹੋਇਆ ਪਿਆ ਉਸ ਤੋਂ ਵੀ ਬਜਟ ਉਹ ਸਰ ਮੈਂ ਤੁਹਾਨੂੰ ਦੱਸਿਆ ਜਾ ਰਿਹਾ ਸੱਚ ਬੋਲਦੇ ਤਾਂ ਹੀ ਤਾਂ ਭੰਗੜੇ ਪਾਉਂਦੇ ਨੇ ਇਹ ਚੀਕਾਂ ਵੱਜਦੀਆਂ ਮਿਰਚਾਂ ਲੱਗਦੀਆਂ ਇਹਨਾਂ ਨੂੰ ਸੁਣਨ ਦੀ ਆਦਤ ਨਹੀਂ ਨਾ ਇਹਨਾਂ ਨੂੰ ਆਦਤ ਆ ਬਟਰਿੰਗ ਕਰਨ ਦੀ ਉਹ ਅਸੀਂ ਨਹੀਂ ਕਰਦੇ ਸੱਚੇ ਸੁੱਚੇ ਆ ਖੜੇ ਆ ਪਿਛਲੀ ਸਰਕਾਰ ਦੇ ਵਿੱਚ ਕਪੜੇ ਹੋਏ ਨੇ 101% ਹੋਏ ਨੇ ਠੋਕੇ ਹੋਏ ਨੇ ਮੈਂ ਪ੍ਰੈਸ ਕਾਨਫਰੰਸਾਂ ਕੀਤੀਆਂ ਤਾਂ ਹੋਈਆਂ ਨੇ ਨਹੀਂ ਕਾਉਂਸਲਰਾਂ ਦੇ ਜਿਹੜੇ ਕਾਉਂਸਲਰ ਨੇ ਕੀ ਉਹ ਵੀ ਇਨਵੋਲਵਡ ਨਹੀਂ ਨਹੀਂ ਕਾਉਂਸਲਰ ਨਹੀਂ ਹੈ ਇਨਵੋਲਵ ਉਹ ਤਾਂ ਇਨੋਸੈਂਟ ਨੇ ਵਿਚਾਰੇ ਇਹ ਤਾਂ ਜੋ ਹੋ ਰਿਹਾ ਉੱਪਰਲੇ ਲੈਵਲ ਤੇ ਹੋ ਰਿਹਾ ਉਹਨਾਂ ਨੇ ਤਾਂ ਇੱਕ ਨੰਬਰਦਾਰ ਬਣਾ ਕੇ ਗਲੀਆਂ ਦੇ ਨੰਬਰਦਾਰ ਬਣਾਇਆ ਵੀ ਸਫਾਈ ਕਰਾ ਲਓ ਲੋਕਾਂ ਦੀਆਂ ਝੜਕਾਂ ਖਾ ਲਓ ਉਹਨਾਂ ਦੇ ਕਹੇ ਤੇ ਕੰਮ ਥੋੜ੍ਹੀ ਹੁੰਦੇ ਸੀਗੇ ਜਿਹੜੇ ਪੁਰਾਣੇ ਹੁਕਮਰਾਨ ਸੀਗੇ ਮੇਨ ਤਾਂ ਕੰਮ ਉਹ ਕਰਦੇ ਸੀਗੇ ਕੌਂਸਲਰ ਤਾਂ ਵਿਚਾਰੇ ਐਵੇਂ ਮੂਹਰੇ ਸੀਗੇ ਵਿਚਾਰੇ ਕੀ ਕਰਨ ਵਿਚਾਰੇ ਉਹ ਨਹੀਂ ਕੌਂਸਲਰ ਕਹਿੰਦੇ ਸਾਡੇ ਤੇ ਇਲਜ਼ਾਮ ਲਗਾਏ ਗਏ ਦੇਖੋ ਕਿਸੇ ਨੇ ਨਹੀਂ ਇਲਜ਼ਾਮ ਲਾਇਆ ਤੁਸੀਂ ਵੀ ਪ੍ਰੈਸ ਵੀ ਉੱਥੇ ਸੀ ਮੇਰੇ ਮੂੰਹ ਤੋਂ ਦੱਸ ਦਿਓ ਇੱਕ ਲਫ਼ਜ਼ ਵੀ ਜੇ ਤੁਸੀਂ ਸੁਣਿਆ ਤਾਂ ਦੱਸੋ ਮੈਂ ਹੁਣੇ ਸਾਰਿਆਂ ਤੋਂ ਇੱਥੇ ਨੀਵਾਂ ਬਹਿ ਕੇ ਪ੍ਰੈਸ ਵੀ ਉੱਥੇ ਹੀ ਸੀ ਯਾਰ ਮੈਂ ਨੀਵਾਂ ਬਹਿ ਕੇ ਮਾਫ਼ੀ ਮੰਗਦਾ ਸੜਕ 'ਤੇ ਖੜ ਕੇ ਚੌਂਕ 'ਚ ਖੜ ਕੇ ਮਾਫ਼ੀ ਮੰਗਦਾ ਜੇ ਮੈਂ ਕਿਹਾ ਹੀ ਨਹੀਂ ਹੈ ਯਾਰ ਆਪਣੀ ਸਕਿਨ ਬਚਾਉਣ ਲਈ ਆਪਣੇ ਆਪ ਨੂੰ ਤੁਸੀਂ ਫਿਰ ਇਟ ਮੀਨਸ ਕੋਈ ਆਪਣੇ ਅੰਦਰ ਗੱਲ ਹੋਣੀ ਜਿਹੜੀ ਆਪਣੇ ਆਪ ਨੂੰ ਐਂ ਕਹੀ ਜਾਂਦੇ ਨੇ ਮੈਂ ਤਾਂ ਨਹੀਂ ਕਹਿ ਰਿਹਾ ਨਾ ਕਿਸੇ ਨੂੰ ਨਹੀਂ ਮੈਂ ਇੱਦਾਂ ਦੀ ਕੋਈ ਲਫ਼ਜ਼ ਨਹੀਂ ਹੈ ਜਦੋਂ ਮੈਂ ਗੱਲ ਕਹੀ ਨਹੀਂ ਹੈ ਤਾਂ ਮੈਂ ਕਿਉਂ ਗੱਲ ਕਰਾਂ ਯਾਰ ਜੇ ਦੇਖੋ ਮਿਰਚ ਤਾਂ ਉਹਨੂੰ ਹੀ ਲਾ ਦਿੰਦੀ ਜਿਹਦੇ ਅੰਦਰ ਕੋਈ ਮਾੜੀ ਮੋਟੀ ਕੋਈ ਭਾਵਨਾ ਹੋਵੇ ਤਾਂ ਸਾਡੀ ਤਾਂ ਹੈ ਨਹੀਂ ਅਸੀਂ ਖੁੱਲ੍ਹ ਕੇ ਗੱਲ ਕਰਦੇ ਹਾਂ ਨਾ ਅਸੀਂ ਕਿਹਾ ਨਾ ਅਸੀਂ ਮਾਫ਼ੀ ਮੰਗੀ ਹਾਂ ਹਾਊਸ ਤੋਂ ਮਾਫ਼ੀ ਮੰਗੀ ਆ ਕਿ ਭਾਈ ਜੇ ਤੁਸੀਂ ਗਲਤ ਸੁਣਿਆ ਤੁਹਾਡੇ ਤੋਂ ਮਾਫ਼ੀ ਮੰਗਦਾ ਪਰ ਮੇਅਰ ਸਾਹਿਬ ਇਸ ਚੀਜ਼ ਲਈ ਪੂਰੇ ਮਤਲਬ ਜ਼ਿੰਮੇਵਾਰ ਨੇ ਸ਼ਹਿਰ ਨੂੰ ਚਮਕਾਉਣਾ ਮੇਅਰ ਦੀ ਡਿਊਟੀ ਤਾਂ ਕਮਿਸ਼ਨਰ ਸਾਹਿਬ ਦੀ ਡਿਊਟੀ ਹੁੰਦੀ ਆ ਕਮਿਸ਼ਨਰ ਵੀ ਇਕੱਲਾ ਕੀ ਕਰੂਗਾ ਜੋ ਪੋਲੀਟੀਕਲ ਪ੍ਰੈਸ਼ਰ ਇੰਨਾ ਹੋਊਗਾ ਅਫਸਰ ਕੀ ਕਰਨਗੇ ਜਦੋਂ ਪੋਲੀਟੀਕਲ ਪ੍ਰੈਸ਼ਰ ਹੋਊਗਾ ਇਹ ਚੀਜ਼ ਦਾ ਖਤਮ ਕਰਨਾ ਤਾਂ ਅਫਸਰ ਕੰਮ ਕਰਨਗੇ ਇਹ ਤਾਂ ਨਹੀਂ ਕਿ ਮੇਅਰ ਸਾਹਿਬ ਕੌਣ ਸਾ ਕਾਂਗਰਸ ਦੇ ਨੇ ਇਸ ਕਰਕੇ ਉਹ ਕਿਤੇ ਨਾ ਕਿਤੇ ਓ ਯਾਰ ਤੁਸੀਂ ਦੇਖ ਰਹੇ ਹੋ ਆਪ ਹੀ ਕਹੀ ਜਾਂਦੇ ਸ਼ਹਿਰ 'ਚ ਕੁਛ ਨਹੀਂ ਹੋਇਆ ਗੰਦਗੀ ਆ ਡਿਵੈਲਪਮੈਂਟ ਨਹੀਂ ਹੋ ਰਹੀ ਕਰਪਸ਼ਨ ਹੋ ਰਹੀ ਆ ਅਤੇ ਹੁਣ ਮੈਂ ਕੀ ਬੋਲਾਂ ਤੁਸੀਂ ਪ੍ਰੈਸ ਵਾਲੇ ਤਾਂ ਬੋਲੀ ਜਾਂਦੇ ਮੇਰੇ ਮੂੰਹ 'ਚ ਹੁਣ ਬਾਰ ਬਾਰ ਕਢਾ ਕੇ ਡਬਲ ਨਾ ਕਰੋ ਇਹ ਤੁਸੀਂ ਦੋਸਤ ਬੋਲ ਰਹੇ ਹੋ ਤੁਹਾਡੀ ਨੂੰ ਮੈਂ ਸੈਕੰਡ ਕਰ ਰਿਹਾ ਵੀ ਜੋ ਤੁਸੀਂ ਸ਼ਹਿਰ ਦਾ ਸੀਨ ਆ ਦਿਖਾ ਦਿਓ ਲੋਕਾਂ ਨੂੰ ਬਸ ਗੱਲ ਮੁੱਕ ਜਾਂਦੀ ਆ ਬੋਲਣ ਦੀ ਲੋੜ ਹੀ ਨਹੀਂ ਹੈਗੀ ਜੇ ਪਬਲਿਕ ਹੈ ਸਭ ਜਾਣਦੀ ਹੈ ਦਿਖਾਓ ਲੋਕਾਂ ਨੂੰ ਸਾਰਾ ਕੁਛ ਕਿੱਦਾਂ ਸ਼ਹਿਰ ਪੱਟਿਆ ਕਿਆ ਇਹਨਾਂ ਨੇ ਤਾਲੀਬਾਨ ਬਣਾਇਆ ਪਿਆ ਸ਼ਹਿਰ ਦਾ ਉੱਥੇ ਹੀ ਮੌਕੇ ਤੇ ਮੌਜੂਦ ਹਲਕਾ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਹਾਊਸ ਵਿੱਚ ਉਹਨਾਂ ਵੱਲੋਂ ਵੀ ਬਣਦੇ ਸਵਾਲ ਚੁੱਕੇ ਗਏ ਉੱਥੇ ਉਹਨਾਂ ਕਿਹਾ ਕਿ ਪ੍ਰਾਈਵੇਟ ਹਸਪਤਾਲਾਂ ਦੇ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਅਤੇ ਬਣਦੇ ਟੈਕਸ ਲਾਏ ਜਾਣਗੇ ਅਤੇ ਪ੍ਰਾਈਵੇਟ ਸਕੂਲਾਂ ਬਾਰੇ ਵੀ ਉਹਨਾਂ ਕਿਹਾ ਕਿ ਸ਼ਾਮ ਨੂੰ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਰੱਖੀ ਗਈ ਹੈ ਇਹ ਸਾਰੇ ਮਸਲੇ ਹੱਲ ਕੀਤੇ ਜਾਣਗੇ ਅੱਜ ਹਾਊਸ ਦੀ ਪਲੀਟਰੀ ਮੀਟਿੰਗ ਦੌਰਾਨ ਬੜਾ ਵਧੀਆ ਸੁਖਾਵਾਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਅਤੇ ਮੇਅਰ ਸਾਹਿਬਾਨ ਨੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਨੇ ਅਤੇ ਕੌਂਸਲਰ ਸਾਹਿਬਾਨ ਨੇ ਸਾਡਾ ਵਧੀਆ ਸਵਾਗਤ ਕਰਿਆ ਅਤੇ ਕੁਛ ਤਿੱਥੀ ਨੋਕ ਝੋਕ ਵੀ ਹੋਈ ਹੈ ਕਿਉਂਕਿ ਨੋਕ ਝੋਕ ਵੀ ਲਾਜ਼ਮੀ ਹੈ ਕਿਉਂਕਿ ਲੋਕਾਂ ਦੇ ਹਿੱਤਾਂ ਦੇ ਮੁੱਦੇ ਨੇ ਉਹਦੇ 'ਤੇ ਵਿਚਾਰ ਵਿਮਰਸ਼ ਵੀ ਹੋਣਾ ਜ਼ਰੂਰੀ ਹੈ ਜਿਵੇਂ ਕਿ ਕਿਸੇ ਵੀ ਮਹਿਕਮੇ ਦੇ ਵਿੱਚ ਜਿਹੜਾ 40 ਕਰੋੜ ਦਾ ਟੀਚਾ ਰੱਖਿਆ ਗਿਆ ਸੀ ਅਤੇ ਉਹਦੀ ਅਗਰਾਈ 23 ਦੀ ਹੋਈ ਸੀ 23 ਕਰੋੜ ਦੀ ਹੋਈ ਸੀ ਤਾਂ ਨਵਾਂ ਟੀਚਾ ਜਿਹੜਾ 47 ਕਰੋੜ ਦਾ ਸੀ ਤਾਂ ਫਿਰ ਸਾਡਾ ਇੱਕ ਪਹਿਰੇਦਾਰ ਲੋਕਾਂ ਦੇ ਹੋਣਾ ਅਤੇ ਸਾਡਾ ਫਰਜ਼ ਬਣਦਾ ਸੀ ਪੁੱਛਣ ਦਾ ਵੀ 40 ਦੀ ਅਗਰ 23 ਹੋਈ ਤਾਂ ਤੁਸੀਂ ਵਧਾ ਕੇ ਹੋਰ 47 ਕੀਤੀ ਤਾਂ ਇਹਦੇ ਵਿੱਚ ਜਿਹੜੀ ਬੇਨਿਜ਼ਮੀ ਆ ਜਾਂ ਅਗਰਾਈ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ ਉਸ ਸੰਬੰਧੀ ਅਫਸਰਾਂ ਨੂੰ ਪੁੱਛ ਪੜਤਾਲ ਵੀ ਹੋਈ ਅਤੇ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤੇ ਨੇ ਕੁਛ ਹੱਦ ਤੱਕ ਸਹਿਮਤ ਵੀ ਹਾਂ ਅਤੇ ਉਹ ਮੈਨੂੰ ਲੱਗਦਾ ਸਹੀ ਕੰਮ ਹੋਊਗਾ ਦੇਖੋ ਹੋਸਪਿਟਲ ਜਿੰਨੇ ਨੇ ਉਹਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਬੜੇ ਮਹਿੰਗੇ ਇਲਾਜ ਦੇ ਨਾਲ ਲੋਕਾਂ ਦੇ ਜਿਹੜੇ
ਉਹਨਾਂ ਨੂੰ ਜਿਹੜੇ ਟੈਕਸ ਨੇ ਜਾਂ ਸਰਕਾਰ ਨੂੰ ਜਿਹੜਾ ਮਾਲੀਆ ਆਉਂਦਾ ਬਹੁਤ ਘੱਟ ਆਉਂਦਾ। ਉਸ ਸੰਬੰਧ ਦੇ ਵਿੱਚ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਬਜਟ ਵੀ ਪਾਸ ਹੋਇਆ, ਉਹਨਾਂ ਦੀ ਦੁਬਾਰਾ ਤੋਂ ਜਿਹੜੀ ਹੈ ਮੈਜਰਮੈਂਟ ਹੋ ਕੇ ਇੱਕ ਇੱਕ ਇੰਚ ਦੇ ਪੈਸੇ ਲਾ ਕੇ ਉਹਨਾਂ ਤੋਂ ਜਿਹੜੀ ਹੈ ਵਸੂਲੀ ਕੀਤੀ ਜਾਊ, ਤਾਂ ਜੋ ਜਿਹੜਾ ਸਾਡਾ ਮਾਲੀਆ ਜਿਹੜਾ ਸਾਡਾ ਰੈਵਨਿਊ ਹੈ ਉਹ ਕਿਸੇ ਪ੍ਰਕਾਰ ਦੀ ਘਟੇ ਨਾ। ਜਿਹੜੀ ਹੈ ਹੋਸਪਿਟਲਾਂ ਨੂੰ ਲੁੱਟ ਹੈ ਉਹਨਾਂ ਨੂੰ ਵੀ ਤਾੜਨਾ ਕਰਾਂਗੇ, ਗੱਲ ਤੁਸੀਂ ਕੀਤੀ ਹੈ ਸਕੂਲਾਂ ਦੀ, ਸਕੂਲਾਂ ਦੀ ਵੀ ਮੈਜਰਮੈਂਟ ਦੁਬਾਰੇ ਕਰਾਵਾਂਗੇ। ਜਿਹੜੇ ਉਹ ਮਾਪਿਆਂ ਤੋਂ ਐਨੂਅਲ ਚਾਰਜ ਜਾਂ ਬਿਲਡਿੰਗ ਫੰਡ ਦੇ ਨਾਂ 'ਤੇ ਜਿਹੜੀ ਲੁੱਟ, ਹਾਂਜੀ ਉਸ ਸੰਬੰਧ ਵਿੱਚ ਵੀ ਅੱਜ ਸਾਡੀ DC ਸਾਹਿਬ ਨਾਲ ਵੀ ਮੀਟਿੰਗ ਹੈ ਅਤੇ ਇਹਨਾਂ ਨੂੰ ਵੀ ਜਿਹੜੀ ਹੈ ਨੱਥ ਪਾਵਾਂਗੇ। ਅਤੇ ਮੈਂ ਆਪਣੇ ਲੁਧਿਆਣੇ ਸ਼ਹਿਰੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਸ ਸਾਲ ਕਿਵੇਂ ਨਾ ਕਿਵੇਂ ਜੇ ਕੱਢਣਾ ਪਿਆ ਤਾਂ ਆਪਾਂ ਕੱਢਾਂਗੇ, ਅਗਲੇ ਸਾਲ ਜਿਹੜੇ ਸਰਕਾਰੀ ਸਕੂਲ ਨੇ ਇਸ ਵਧੀਆ ਪੱਧਰ 'ਤੇ ਬਣਾ ਗਏਗੇ ਕਿ ਇਹ ਪ੍ਰਾਈਵੇਟ ਸਕੂਲਾਂ ਵਾਲੇ ਬਾਅਦ ਨੂੰ ਦੇਖਿਆ ਕਰਨਗੇ ਵੀ ਕੋਈ ਬੱਚਾ ਆਉਂਦਾ ਨਹੀਂ, ਕਿਉਂਕਿ ਉਦੋਂ ਵਧੀਆ ਸਟੈਂਡਰਡ ਦੇ ਜਿਹੜੀ ਆ ਸਕੂਲ ਬਣਾਵਾਂਗੇ ਜਿੱਥੇ ਕਿ ਫਰੀ ਵਿੱਦਿਆ ਜਿਹੜੀ ਹੈ ਸਾਡੇ ਬੱਚਿਆਂ ਨੂੰ ਦਿੱਤੀ। ਵੱਡਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ ਵਾ, ਕਿਤੇ ਨਾ ਕਿਤੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਅਤੇ ਜਿਹੜੇ ਕੌਂਸਲਰ ਸੀ ਆਹਮਣੇ ਸਾਹਮਣੇ ਨਜ਼ਰ ਆਏ? ਉਹ ਜਦੋਂ ਕੋਈ ਬਹਿਸ ਹੁੰਦੀ ਹੈ, ਜਦੋਂ ਗੱਲ ਹੁੰਦੀ ਹੈ ਤਾਂ ਉਹਦੇ ਵਿੱਚ ਮਾੜੀ ਮੋਟੀ ਤਰਖੀ ਤਾਂ ਬਣਦੀ ਹੈ ਨਾ, ਜੇ ਕਿਸੇ ਦੀ ਪੂਛ 'ਤੇ ਪੈਰ ਧਰਿਆ ਜਾਊਗਾ ਤਾਂ ਜ਼ਰੂਰ ਟੱਪੂਗਾ। ਉਹ ਮਿਸਕਮਿਊਨੀਕੇਸ਼ਨ ਹੋ ਗਈ ਸੀ ਵੀ ਗੋਗੀ ਜੀ ਨੇ ਕੋਈ ਅਲਫਾਜ਼ ਕੌਂਸਲਰ ਸਾਹਿਬਾਨ ਦੇ ਸੰਬੰਧ ਵਿੱਚ ਗਲਤ ਬੋਲੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ ਅਤੇ ਨਾ ਉਹਨਾਂ ਨੇ ਕਿਸੇ ਕੌਂਸਲਰ ਨੂੰ ਚੋਰ ਕਿਹਾ। ਤਾਂ ਉਹ ਸਮਝਣ ਦੇ ਵਿੱਚ ਕੋਈ ਜਿਹੜੀ ਕੌਂਸਲਰਾਂ ਨੇ ਵਿਰੋਧ, ਤਾਂ ਚਲੋ ਉਹਨਾਂ ਦਾ ਹੱਕ ਹੈ, ਉਹਨਾਂ ਦਾ ਵਿਰੋਧੀ ਪਾਰਟੀ ਹੈ, ਸਾਡਾ ਕਿਹੜਾ ਜੀ ਕੋਈ ਕੌਂਸਲਰ ਠਹਿਰ ਜਾਓ 2-4 ਮਹੀਨੇ 6 ਠਹਿਰ ਜਾਓ ਫਿਰ ਦੱਸ ਦਿਆਂਗੇ ਕੀ ਭਾਵ ਵਿਕਦੀ ਹੈ। ਮਾਫ਼ੀ ਮੰਗ ਕੇ ਛੁਟਕਾਰਾ ਪਾਉਣਾ? ਨਹੀਂ, ਮਾਫ਼ੀ ਕੋਈ ਨਹੀਂ ਮੰਗੀ ਉਹਨਾਂ ਨੇ, ਮਾਫ਼ੀ ਨਹੀਂ ਮੰਗੀ ਉਹਨਾਂ ਨੇ। ਇਹ ਕਿਹਾ ਵੀ ਮੇਅਰ ਸਾਹਿਬ ਨਾਲ ਮੇਰੀ ਗੱਲ ਸੀ, ਮੈਂ ਕਿਸੇ ਕੌਂਸਲਰ ਨੂੰ ਚੋਰ ਨਹੀਂ ਕਿਹਾ, ਨਾ ਹੀ ਕਿਸੇ ਨੇ ਕੋਈ ਮਾਫ਼ੀ ਮੰਗਿਆ। ਉਹ ਇੱਕ ਪਿਆਰ ਦੀ ਗੱਲ ਸੀ ਯਾਰ, ਵੀ ਜੇ ਕੋਈ ਤੁਹਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਲਈ ਜਿਹੜੀ ਹੈ ਉਸ ਦੀ ਮਾਫ਼ੀ ਮੰਗਦਾ। ਪਰ 92 ਦੇ 92 ਕੌਂਸਲਰ ਸਾਹਮਣੇ ਨਜ਼ਰ ਆਏ ਨੇ, ਇੱਕ ਨਾ ਅੱਧਾ ਕਿੱਥੇ ਜਿਹੜਾ ਬਜਟ ਦਾ ਪਾਸ ਹੋ ਹੀ ਜਾਣਾ ਸੀ, ਜਿਵੇਂ ਅਸੀਂ ਅੱਜ ਵਿਧਾਨ ਸਭਾ ਜਿਹੜੇ ਨੇ ਪਾਸ ਨਹੀਂ ਕਰੇ, ਪਿਛਲੇ ਅਜਲਾਸ ਦੇ ਦੌਰਾਨ ਉਹਨਾਂ ਨੇ ਪਾਸ ਕਰਨੀ ਸੀ। ਜੇ ਅਸੀਂ ਮਾੜਾ ਮੋਟਾ ਉਹਦੇ ਤੇ ਪਹਿਰਾ ਨਾ ਦੇਵਾਂਗੇ ਤਾਂ ਫਿਰ ਲੋਕਾਂ ਦੀ ਕਚਹਿਰੀ ਕਿਵੇਂ ਜਾਵਾਂਗੇ, ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਉਹਦੇ ਕਰਕੇ ਕਿਤੇ ਨਾ ਕਿਤੇ ਦੁੱਖ ਤਾਂ ਲੱਗਦਾ ਹੀ ਹੈ ਯਾਰ, ਵੀ ਜੇ ਹੁਣ ਸਵਾਲ ਜਵਾਬ ਕਰਨ ਵਾਲੇ ਆ ਗਏ, ਸਵਾਲ ਜਵਾਬ ਜ਼ਰੂਰ ਕਰਾਂਗੇ ਕਿਉਂਕਿ ਲੋਕਾਂ ਨੇ ਚੁਣ ਕੇ ਭੇਜਿਆ ਹੈ। ਸ਼ਹਿਰ ਦੇ ਅਲੱਗ ਅਲੱਗ ਜਗ੍ਹਾ ਦੇ ਜਿਹੜੇ ਐਡਵਰਟਾਈਜ਼ਮੈਂਟ ਕਮੇਟੀ ਨੂੰ ਭੰਗ ਕਰ ਦਿੱਤੇ ਜਾਂਦੇ ਆ, ਤੁਸੀਂ ਗੱਲ ਕੀਤੀ ਸੀ ਵੀ ਉਹਨਾਂ ਤੋਂ ਜਿਹੜੇ ਪੈਸੇ ਵਸੂਲੀ ਹੁੰਦੀ ਆ ਉਹ ਨਹੀਂ ਹੋਊਗੀ ਹੁਣ? ਬਿਲਕੁਲ, ਜਿਹੜੀ ਜਾਇਜ਼ ਵਸੂਲੀ ਹੋਊ, ਮੈਂ ਗੱਲ ਕਰੀ ਸੀ ਵੀ ਜਿਹੜੇ ਇੰਪਰੂਵਮੈਂਟ ਰੱਖਦੀਆਂ ਬਿਲਡਿੰਗਾਂ ਨੇ ਉਹਨਾਂ ਦੇ ਵਿੱਚ ਲਿਖ ਕੇ ਦਿੱਤਾ ਹੁੰਦਾ ਉਹਨਾਂ ਦੀ ਰਜਿਸਟਰੀ ਦੇ ਵਿੱਚ ਬਈ ਉਹਨਾਂ ਤੋਂ ਜਿਹੜਾ ਆਹ ਜਿਹੜੀ ਪਾਰਕਿੰਗ ਆ ਬਾਹਰ ਉਹਨਾਂ ਨੂੰ ਫਰੀ ਆ, ਉਹਦੇ ਬਾਵਜੂਦ ਵੀ ਜਿਹੜੇ ਨੇ ਉਹਦੇ ਠੇਕੇ ਦਿੱਤੇ ਜਾਂਦੇ ਨੇ, ਗੁੰਡੇ ਬਾਉਂਸਰ ਰੱਖੇ ਹੁੰਦੇ ਨੇ, ਉਹ ਬਹੁਤ ਵੱਡੇ ਜਿਹੜੇ ਪੈਸੇ ਵਸੂਲ ਕਰਦੇ ਨੇ, 50 ਰੁਪਏ 100 ਰੁਪਏ ਪਰੇਸ਼ਾਨ ਕਰਦੇ ਨੇ ਆਮ ਪਬਲਿਕ ਨੂੰ, ਉਹਨਾਂ ਦੇ ਖਿਲਾਫ਼ ਸਖ਼ਤ ਕਾਰਵਾਈ ਕਰੂਗੀ। ਅਗਰ ਕੋਈ ਠੇਕੇਦਾਰ ਬਾਉਂਸਰ ਰੱਖਦਾ ਉਹ ਜਬਰੀ ਪੈਸੇ ਅਗਰਾਉਂਦਾ ਉਹਦੇ ਸਖ਼ਤ ਖਿਲਾਫ਼ ਕਾਰਵਾਈ ਕਰਕੇ ਈਵਨ ਪੁਲਿਸ ਕੇਸ ਵੀ ਰਜਿਸਟਰ ਕੀਤੇ। ਕੁਲਵੰਜੀ, ਨਜਾਇਜ਼ ਕਬਜ਼ੇ ਨੂੰ ਲੈ ਕੇ ਕੁਝ ਐਕਸ਼ਨ ਨਜ਼ਰ ਆਊਗਾ ਜ਼ਮੀਨੀ ਸਤਰ ਤੇ? ਕਿਉਂਕਿ ਅਗਰ ਜਿਹੜਾ ਵੀ ਦੋਸ਼ੀ ਪਾਏਗਾ, ਚਾਹੇ ਕੋਈ ਅਫਸਰ ਹੈ ਚਾਹੇ ਕੋਈ ਗੁੰਡਾ ਜਿਸ ਤਰ੍ਹਾਂ ਦਾ ਵੀ, ਚਾਹੇ ਕੋਈ ਵੀ ਲੀਡਰ ਵੀ ਹੈ, ਉਹਦੇ ਖਿਲਾਫ਼ ਸਖ਼ਤ ਕਾਰਵਾਈ ਕੀਤੀ ਜਾਏ। ਸਰ, ਲੱਗਦਾ ਹੈ ਕਿ ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਜਿਹੜੇ ਬਜਟ ਪਾਸ ਹੋਏ ਨੇ ਨਗਰ ਨਿਗਮ ਵੱਲੋਂ ਉਹ ਸਿਰਫ ਉਹ 'ਤੇ ਕਪਲੇ ਹੋਏ ਨੇ, ਕੰਮ ਨਹੀਂ ਹੋਏ? ਦੇਖੋ, ਮੈਂ ਤਾਂ ਪਹਿਲਾਂ ਹੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕੇ ਹਾਂ ਵੀ ਜੋ ਇਹਨਾਂ ਨੇ ਪਿਛਲੇ ਟੀਚੇ ਸੀ ਉਹ ਟਾਰਗੇਟ ਸੀ ਉਹ ਪੂਰੇ ਨਹੀਂ ਕਰੇ, ਉਹਦੇ ਬਾਵਜੂਦ ਵੀ 5-5-10 ਹਜ਼ਾਰ ਕਰੋੜ ਰੁਪਇਆ ਅਗਲੇ ਸਾਲ ਦੀ ਤਜਵੀਜ਼ ਵਾਸਤੇ ਲੈ ਕੇ ਰੱਖਿਆ, ਇਹ ਪੈਸਾ ਪੂਰਾ ਕਿੱਥੋਂ ਕਰਨਾ? ਇੱਕ ਆਮ ਆਦਮੀ ਪਾਰਟੀ ਦੇ ਸਿਪਾਹੀ ਹੋਣ ਨਾਤੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹਦੇ 'ਤੇ ਪੂਰਾ ਪਹਿਰਾ ਦਿੱਤਾ, ਸਵਾਲ ਜਵਾਬ ਵੀ ਹੋਇਆ, ਅਤੇ ਜਿਹੜੇ ਇਹਦੇ ਨਾਲ ਇਹਨਾਂ ਨੂੰ ਕੰਨ ਵੀ ਹੋ ਗਿਆ ਵੀ ਹੁਣ ਸਵਾਲ ਜਵਾਬ ਕਰਨ ਵਾਲੇ ਜਿਹੜੇ ਆ ਉਹ ਆ ਗਏ ਸਾਡੇ ਵਿੱਚ, ਲੋਕਾਂ ਦੇ ਨੁਮਾਇੰਦੇ ਆ ਚੁੱਕੇ ਆ। ਸਰ, ਬਜਟ ਪਾਸ ਕਰ ਦਿੱਤਾ ਗਿਆ ਵਾ ਪਰ ਉਸਦੇ ਪੈਸੇ ਤਾਂ MLS ਤੋਂ ਲੈਣੇ ਆ, ਲੱਗਦਾ ਵਾ ਕਿ ਇਸਦਾ ਇੱਥੇ MP ST ਸਾਹਿਬ ਨੇ ਵੀ ਕਿਹਾ ਵੀ ਆਹ 9 ਕਰੋੜ ਦਾ ਗੋਗੀ ਜੀ ਨੇ ਕਹਿਤਾ ਸੀ ਜੀ, ਉਹ ਇਹ ਮੇਰੇ ਨਾਂ ਰਹੇ ਜਾਣ ਤਾਂ ਉਹਨਾਂ ਨੇ ਮੌਕੇ 'ਤੇ ਕਿਹਾ ਵੀ ਮੇਰੇ ਉੱਥੇ ਆ ਕੇ ਆਪਣਾ ਹਿਸਾਬ ਕਿਤਾਬ ਦਿਖਾ ਦਿਓ, ਜਿਹੜੇ ਪੈਸੇ ਆ ਤੁਹਾਡੇ ਜੇ ਬਣਦੇ ਆ ਤਾਂ, ਜੇ 9 ਕਰੋੜ ਬਣਦੇ ਤਾਂ ਮੈਂ 10 ਕਰੋੜ ਕਰਾਊਂਗਾ, ਪਰ ਜਿਹੜੀ ਹੈ ਪੈਸੇ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਵੀ ਘਰ ਨਹੀਂ ਚੱਲਦਾ, ਤਾਂ ਫਿਰ ਸਰਕਾਰ ਚਲਾਉਣੀ ਕਿੱਦਾਂ ਚੱਲੂ? ਰੈਵਨਿਊ ਸਾਨੂੰ ਚਾਹੀਦਾ ਪਰ ਪਬਲਿਕ ਨੂੰ ਦਿੱਕਤ ਨਹੀਂ ਆਉਣੀ। ਅਤੇ ਮੈਂ ਅੱਜ ਮੇਅਰ ਸਾਹਿਬ ਨੂੰ ਇੱਕ ਲਿਖਤੀ ਵੀ ਦਿੱਤਾ ਵੀ ਜਿਹੜੀ ਹੈ ਨਕਸ਼ੇ ਪਾਸ ਦੀ ਹੈ ਜਿਹੜੀ ਉਹ ਫੈਸਿਲਿਟੀ ਸਖ਼ਤ ਕੀਤੀ ਜਾਵੇ, ਅਸੀਂ ਬੜੀ ਜਲਦੀ ਸ਼ਹੀਦ ਆਜ਼ਮ ਭਗਤ ਸਿੰਘ ਨਕਸ਼ਾ ਸਕੀਮ ਜਿਹੜੀ ਹੈ ਸ਼ੁਰੂ ਕਰਾਉਣੇ ਆ, ਜਿਹਦੇ 'ਤੇ ਮੌਕੇ 'ਤੇ ਹੀ ਜਾ ਕੇ ਜਿਹੜਾ ਨਕਸ਼ਾ ਪਾਸ ਕੀਤਾ ਗਿਆ, ਜਿੰਨੇ ਪੈਸੇ ਵਸੂਲ ਕਰਕੇ ਤਾਂ ਜੋ ਲੋਕਾਂ ਨੂੰ ਕਰਪਸ਼ਨ ਤੋਂ ਖੱਜਲ ਖੁਆਰੀ ਤੋਂ ਜਿਹੜਾ। ਸਰ, ਲੁਧਿਆਣਾ ਸ਼ਹਿਰ ਡਾਇੰਗ ਇੰਡਸਟਰੀ ਦੇ ਵਾਸਤੇ ਉਹ ਬਣਾਏ ਗਏ ਸੀ, ਕਿਤੇ ਨਾ ਕਿਤੇ ਸਾਫ਼ ਪਾਣੀ ਦੇਣ ਵਾਸਤੇ ਬਣਾਏ ਗਏ ਸੀ, ਪਰ
ਡਾਈਆਂ ਉਦੇ ਚੱਲ ਰਹੀਆਂ ਮੈਂ ਤੇ ਗੰਦਾ ਪਾਣੀ ਜਾ ਕਿੱਥੇ ਰਿਹਾ ਸਰ? ਦੇਖੋ ਜਿਹੜਾ ਜਿਹੜੇ ਟ੍ਰੀਟਮੈਂਟ ਪਲਾਨ ਦੀ ਗੱਲ ਕਰੀਏ ਉਹ ਵਾਕਈ ਵਰਕਿੰਗ ਆਰਡਰ ਦੇ ਵਿੱਚ ਨਹੀਂ ਹੈ। ਬੱਗਾ ਜੀ ਵੀ ਜਾ ਕੇ ਨੇ, ਗੋਗੀ ਜੀ ਵੀ ਜਾ ਕੇ ਨੇ, ਉਹ ਸਾਰੇ ਬੰਦ ਪਏ ਨੇ। ਉਹਨਾਂ ਨੂੰ ਅਰਲੀ ਐਜ਼ ਪੋਸੀਬਲ ਜਿਹੜਾ ਵਰਕਿੰਗ ਆਰਡਰ ਵਿੱਚ ਕਰਿਆ ਜਾਊਗਾ। ਉਹਦੇ ਵਿੱਚ ਜਿਹੜੀ ਬੇਨਿਯਮੀ ਹੈ, ਪਹਿਲਾਂ ਜਿਹਨੇ ਖਿਲਾਫ਼ ਵੀ ਬੇਨਿਯਮੀ ਪਾਈ ਗਈ ਉਹਦੇ ਸਖ਼ਤ ਐਕਸ਼ਨ ਲਵਾਂਗੇ। ਜ਼ਿਕਰਯੋਗ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਭਾਰੀ ਬਹੁਮਤ ਨਾਲ ਚੁਣਿਆ ਹੈ ਤੇ ਉਹ ਅਜਿਹੇ ਹੰਗਾਮਿਆਂ ਦੀ ਥਾਂ ਜਲਦ ਤੋਂ ਜਲਦ ਲੋਕ ਭਲਾਈ ਦੇ ਕੰਮਾਂ ਦੀ ਸ਼ੁਰੂਆਤ ਦੀ ਆਸ ਲਗਾਈ ਬੈਠੇ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਪਹਿਲਾਂ ਵਾਂਗ ਇਹ ਲੜਾਈਆਂ ਹੀ ਦੇਖਣ ਨੂੰ ਮਿਲਣਗੀਆਂ ਜਾਂ ਫਿਰ ਰਾਜਨੀਤੀ ਵਿੱਚ ਕੁਝ ਨਵਾਂ ਤੇ ਬਿਹਤਰ ਵੀ ਹੋਵੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ ਦੀ ਰਿਪੋਰਟ, ਪੰਜਾਬੀ ਲੋਕ ਚੈਨਲ।